तन वाहे गुरु साहिब जियो। ए शरीरा मेरिया इस जग में आए कै क्या तुद कर्म कमाया के कर्म कमाया तुद शरीरा जा तू जग में आया जिन हर तेरा रचन रचया सो हर मन ना वसाया गुर प्रसादी हर मन वसया पूरब लिखिया पाया कह नानक एह शरीर परवान हुआ जिन सतगुर स्यों चित लाया कह नानक एह शरीर परवान हुआ जिन सतगुर स्यों चित लाया। परम सन्मानयोग चवर शत्र तक दे मालक जुग हो जुगे अटल तन तन साहिब श्री गुरु ग्रंथ साहिब पातशाह जी सतगुरां दी पावन पवित्र निगी गोदंदर सुभाए मान गुरु स्वरूप गुरु प्यारी साध संगत जीओ सतगुरां ने अपार कृपा कीती है इन्हां पावन दीवानां दे अंदर बड़े प्यार और बड़ी एकाग्रता दे नाल सतगुर की इलाही अमृत बाणी दे कीर्तन गुरु सवारियां पासों आप जी सरवण कर रहे सो। धन धन गुरु अमरदास पातशाह जी सतगुरां दी पावन मुबारक मुकद्दस पवित्र रसना तो उचारण कीते अमृतमई वचन पावन श्री आनंद साहिब जी दी अमृत बाणी दी विचार इन्हां पावन दीवाना विच आप पिछले समय तो लेकर के सरवण कर रहे हो। साध संगत जी अज जो पावन शब्द विचार अधीन है अमृतमई बाणी दे अंदरों 35 नंबर पौड़ी आप जी ने सरवण कीती है जो धन धन गुरु ग्रंथ साहिब पातशाह जी दे पावन 921 अंक ते सुभाए मान है। आओ साध संगत ते ना पावन अमृत बचना दी विचार आरंभ करिए। आप जितने तन सतगुर की पावन गोद विच जुड़ बैठे हो करो कृपा अपनी आशीष अपने इस सेवक नू अपने बच्चे नू बख्शो। आप संगत दी आशीष सतगुर दी मेहरमत दयालता दे सदका इन्हां पावन बचना नू आपां रल मिल के विचारने सो करो कृपा। बुलाओ फतेह जी। वाहिगुरु जी का खालसा वाहिगुरु जी की फतेह। धन धन गुरु ग्रंथ साहिब पातशाह जी सतगुरां दी पावन अमृतमई बाणी जिस अंदरों ये पावन अमोलक अमृत बचन आप जी ने सरवण कीते ने ए शरीरा मेरिया इस जग में आए कै क्या तुद कर्म कमाया। धन गुरु अमरदास पातशाह जी ने कृपा कीती है इत्थे मनुख नू अपने इस तन दे नाल अपने इस शरीर दे नाल विचार करन दिया होया अपने इस शरीर तो एक सवाल पुछन दी
अपने शरीर तो एक सवाल पूछा गया भी मैनू ये दस कि इस संसार इस जगत दे अंदर आ के तू केड़ा कर्म कमाया है। भावे कि जेड़ा मनुखी जीवन का आधार परिपूर्ण परमात्मा का हुक्म है, जिस बाबत धन गुरु नानक पातशाह कहिंदे ने हुक्म रजाई चलना नानक लिखिया नाल, करते दे हुक्म विच चलना करते दी रजा दे विच चलना, उस करते दे हुक्म विच रहिंदिया होया अपने जीवन नू सतगुरु परिपूर्ण परमात्मा अकाल पुरख दे अगम्मी बचना नू अपने जीवन दा आधार बनांदिया होया अपने इस जीवन नू कादर दे हुक्म दे अनुसार जीना। पातशाह जी दे ए बचन आप रहरा साहब जी दी अमृत बाणी अंदरों रोजाना पढ़दे भी हो कि पई प्रापत मानुख देव हरिया गोबिंद मिलन की एह तेरी बरिया, अवर काज तेरे किते नाकाम मिल साध संगत भज केवल नाम। धर्म की दुनिया के अंदर बंदा बड़े एफर्ट करता है, धर्म की दुनिया से बंदा बाहरी दिखावे नूं ते बाहरी पहरावे नूं ते बाहरी शिंगार नूं बड़ी तरजीह देंदा है, पर सतगुर पातशाह कहिंदे ने बाहरी पहरावा बाहरी किया होया धर्म का शिंगार बाहरी तौर पर किए हुए अनेक तरह के एफर्ट कर्म जड़े ने वो तेरे अंदर जीवन दे अंदर तब्दीली नहीं लिया सकते। तेरे जीवन दे अंदर तब्दीली तां ही आएगी जे तू अपने इस शरीर दे नाल गल करदे आ अपने शरीर नू सवाल करेगा भी तू इस संसार विच क्यों आया। साध संगत कल भी अमृत बचना दी समाप्ति करदे आ पे एक गल सांझी कीती सी कि मेरे मालक जी ने कृपा की अमृत बाणी दे अंदर उस जीवन नू सफल गिणिया जिहड़ा जीवन परमात्मा दे हुक्म दे अनुसार जीया जांदा है। वेखो परमात्मा दी बनाई इस कुदरत दे अंदर साध संगत असी अमूमन 84 लख जूना दा जिक्र आम बाणी दे विचों भी पढ़दे हां ते असी आप भी करदे हां। ਇਹ ਇੱਕ ਗਿਣਿਆ ਮਿਣਿਆ ਜਿਹਾ ਮੈਥਡ ਹੈ ਜਿਹੜਾ ਬੰਦੇ ਨੇ ਧਰਮ ਦੀ ਦੁਨੀਆਂ ਦੇ ਵਿੱਚ ਲਾਗੂ ਕੀਤਾ ਹੋਇਆ ਵੀ ਪਰਮਾਤਮਾ ਦੀ ਬਣਾਈ ਕੁਦਰਤ ਵਿੱਚ 84 ਲੱਖ ਜੂਨਾਂ ਨੇ, ਪਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਰਮਾਤਮਾ ਦੀ ਕੁਦਰਤ ਨੂੰ ਬੇਅੰਤ ਆਖਿਆ ਅਤੇ ਬੇਅੰਤ ਦਾ ਮਤਲਬ ਹੀ ਹੈ ਜਿਹਦਾ ਕੋਈ ਅੰਤ ਨਹੀਂ। ਅਤੇ ਜੇ ਅਸੀਂ ਇੱਕ ਗਿਣਤੀ ਮਿੱਥ ਲਈ ਤਾਂ ਇਹਦਾ ਮਤਲਬ ਹੈ ਅਸੀਂ ਅੰਤ ਪਾ ਲਿਆ। ਇਹ ਮੇਰੇ ਸਤਿਗੁਰ ਨੇ ਇੱਕ ਮਨੌਤ ਦਿੱਤੀ ਹੈ। ਸਾਧ ਸੰਗਤ ਬਾਣੀ ਵਿੱਚ ਕੁਝ ਚੀਜ਼ਾਂ ਐਸੀਆਂ ਨੇ ਜਿਹੜੀਆਂ ਸਮਾਜ ਦੀ ਮਨੌਤ ਨੂੰ ਰੱਖ ਕੇ ਸਤਿਗੁਰ ਨੇ ਸਾਹਮਣੇ ਰੱਖੀਆਂ ਨੇ। ਜਿਵੇਂ ਜਿਸ ਦਿਨ ਮਹੀਨੇ ਦੀ ਆਰੰਭਤਾ ਹੁੰਦੀ ਹੈ ਅਸੀਂ ਉਸ ਦਿਨ ਸਤਿਗੁਰ ਦੇ ਚਰਨਾਂ ਦੇ ਅੰਦਰ ਇਹ ਬੜੇ ਪੁਰਾਣੇ ਸਮੇਂ ਤੋਂ ਲੈ ਕਰਕੇ ਸਾਡੇ ਜੀਵਨ ਦਾ ਇੱਕ ਵਿਧਾਨ ਬਣਿਆ ਵੀ ਅਸੀਂ ਸੰਗਰਾਂਦ ਵਾਲੇ ਦਿਨ ਗੁਰੂ ਘਰ ਦੇ ਵਿੱਚ ਜਾਂਦੇ ਹਾਂ। ਸੰਗਰਾਂਦ ਵਾਲੇ ਦਿਨ ਨੂੰ ਆਮ ਦਿਨਾਂ ਨਾਲੋਂ ਬੰਦਾ ਬਹੁਤ ਮਹਾਨਤਾ ਵਜੋਂ ਸਮਝਦਾ ਹੈ ਵੀ ਇਸ ਦਿਨ ਦੀ ਬੜੀ ਇੰਪੋਰਟੈਂਸ ਹੈ, ਇਸ ਦਿਨ ਦੀ ਬੜੀ ਮਹਾਨਤਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਚੀਜ਼ ਨੂੰ ਮਹਿਸੂਸ ਕੀਤਾ ਵੀ ਲੋਕ ਜਿਹਨਾਂ ਨੂੰ ਸੱਚ ਵਿੱਚ ਆਖਿਆ ਜਾਏ ਵੀ ਦਿਨ ਸਾਰੇ ਚੰਗੇ ਨੇ, ਦਿਨ ਸਾਰੇ ਹੀ ਭਲੇ ਨੇ, ਅਤੇ ਖਾਸ ਕਰਕੇ ਦਿਨ ਉਹ ਚੰਗਾ ਹੈ ਜਿਸ ਦਿਨ ਕਰਤੇ ਦੀ ਯਾਦ ਆ ਜਾਏ, ਪਰਮਾਤਮਾ ਦੀ ਯਾਦ ਆ ਜਾਏ। ਤਾਂ ਹੀ ਸਾਹਿਬ ਨੇ ਬਾਣੀ ਵਿੱਚ ਵੀ ਸ਼ਬਦ ਵਰਤੇ ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿਤ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭੁਲੇਰੀ ਰੁੱਤ। ਸਾਹਿਬ ਕਹਿੰਦੇ ਨੇ ਉਹ ਦਿਨ ਚੰਗਾ ਜਿਸ ਦਿਨ ਕਰਤਾ ਚੇਤੇ ਆ ਜਾਏ, ਅਤੇ ਜੇ ਕਰਤਾ ਨਹੀਂ ਚੇਤੇ ਆਇਆ, ਜੇ ਪਰਮਾਤਮਾ ਦੇ ਗੁਣ ਚੇਤੇ ਨਹੀਂ ਆਏ, ਜੇ ਰੱਬੀ ਨਿਯਮਾਵਲੀ ਭੁੱਲ ਗਈ ਹੈ, ਬੰਦਾ ਆਪਣੀ ਹੰਗਤਾ ਹਉਮੈ ਦੇ ਵਿੱਚ ਜੀ ਰਿਹਾ,
ਤੇ ਸਤਿਗੁਰ ਕਹਿੰਦੇ ਨੇ ਭਾਵੇਂ ਕਿੰਨੀਆਂ ਵੀ ਰੁੱਤਾਂ ਬਦਲ ਜਾਣ, ਮਹੀਨੇ ਬਦਲ ਜਾਣ, ਥਿੱਤਾਂ ਬਦਲ ਜਾਣ, ਰੁੱਤਾਂ ਬਦਲ ਜਾਣ, ਪਰ ਉਹਨਾਂ ਦੇ ਬਦਲਣ ਦੇ ਨਾਲ ਤੇਰੇ ਜੀਵਨ ਦੇ ਅੰਦਰ ਜੇ ਬਦਲਾਵ ਨਹੀਂ ਆਇਆ ਤੇ ਫਿਰ ਕੋਈ ਲਾਭ ਨਹੀਂ। ਹੁਣ ਆਮ ਲੋਕਾਂ ਨੂੰ ਇਹ ਗੱਲਾਂ ਪਹਚਾਣੀਆਂ ਬੜੀਆਂ ਔਖੀਆਂ ਸਨ। ਇੱਕ ਮਨੌਤ ਬਣੀ ਹੋਈ ਸੀ ਵੀ ਸੂਰਜ ਦਾ ਇੱਕ ਰਾਸ ਤੋਂ ਦੂਜੀ ਰਾਸ ਵਿੱਚ ਜਾਣਾ, ਜਿਹਨੂੰ ਸੰਕ੍ਰਾਂਤੀ ਕਿਹਾ ਜਾਂਦਾ, ਸੰਗਰਾਂਦ ਸ਼ਬਦ ਵਰਤਿਆ ਜਾਂਦਾ। ਬਾਬੇ ਨਾਨਕ ਨੇ ਕਿਰਪਾ ਕੀਤੀ, ਉਸ ਮਨੌਤ ਦੇ ਨਾਲ ਸੱਚ ਜੋੜ ਕੇ ਸਾਨੂੰ ਸ਼ਬਦ ਨਾਲ ਜੋੜ ਦਿੱਤਾ, ਸਾਨੂੰ ਸ਼ਬਦ ਦੀ ਦਾਤ ਦੇ ਦਿੱਤੀ ਵੀ ਇਸ ਮਹੀਨੇ ਤੋਂ ਗੁਰੂ ਦੀ ਗੋਦ ਵਿੱਚ ਬੈਠ ਕੇ ਸਤਿਗੁਰ ਦੇ ਉਪਦੇਸ਼ ਨੂੰ ਸਰਵਣ ਕਰ ਔਰ ਇਸ ਉਪਦੇਸ਼ ਨੂੰ ਆਪਣੇ ਪੱਲੇ ਬੰਨ੍ਹ ਕੇ ਲੈ ਜਾ ਕਿ ਪੂਰਾ ਮਹੀਨਾ ਹੁਣ ਮੈਂ ਇਸ ਉਪਦੇਸ਼ ਨੂੰ ਆਪਣੇ ਜੀਵਨ ਵਿੱਚ ਕਮਾਉਣਾ, ਇਸ ਮਹੀਨੇ ਮੈਂ ਇਸ ਉਪਦੇਸ਼ ਤੋਂ ਬਾਹਰ ਕਰਮ ਨਹੀਂ ਕਰਨਾ। ਪਰ ਸਾਧ ਸੰਗਤ, ਸੋਚਣ ਵਾਲੀ ਗੱਲ ਹੈ, ਆਪਣੇ ਆਪਣੇ ਦਿਲ 'ਤੇ ਹੱਥ ਰੱਖ ਕੇ ਇਹ ਗੱਲ ਮਹਿਸੂਸ ਕਰੋ ਵੀ ਸਾਡੇ ਵਿੱਚੋਂ ਕਿੰਨੇ ਐਸੇ ਜੀਵ ਨੇ, ਸੱਜਣ ਨੇ, ਜਿਹੜੇ ਮਹੀਨੇ ਵਾਲੇ ਦਿਨ ਗੁਰਦੁਆਰੇ ਆ ਕੇ ਗੁਰੂ ਦੇ ਉਪਦੇਸ਼ ਰੂਪੀ ਦਾਤ ਨੂੰ ਆਪਣੇ ਪੱਲੇ ਬੰਨ੍ਹ ਕੇ ਲੈ ਜਾਈਏ। ਮੈਂ ਕੱਲ ਵੀ ਬਚਨ ਕਿਹਾ ਸੀ, ਬੱਧਾ ਚੱਡੀ ਜੋ ਭਰੇ, ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀ ਹੈ ਨਾਨਕ ਕਾਰਜ ਸਾਰ। ਉਹ ਖੁਸ਼ੀ ਜਿਹੜੀ ਜਿਹਦੇ ਵਿੱਚੋਂ ਸਤਿਗੁਰ ਦੀ ਪ੍ਰਸੰਨਤਾ ਮਿਲੇ। ਪਾਤਸ਼ਾਹ ਕਹਿੰਦੇ ਨੇ ਐਸੇ ਕਰਮ ਕੀਤੇ ਹੋਏ ਦਾ ਲਾਭ ਹੈ। ਇਸੇ ਕਰਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਅੱਜ ਕਿਰਪਾ ਕੀਤੀ, ਸਭ ਕਹਿੰਦੇ ਨੇ ਜੀਵਨ ਉਹੀ ਸਫਲ ਹੈ, ਜੀਵਨਾ ਸਫਲ ਜੀਵਨ, ਸੁਨ ਹਰ ਜਪ ਜਪ ਸਦ ਜੀਵਨਾ, ਪੀਵਨਾ ਜਿਤ ਮਨ ਆਘਾਵੈ ਨਾਮ ਅੰਮ੍ਰਿਤ ਰਸ ਪੀਵਨਾ। ਸਾਹਿਬ ਕਹਿੰਦੇ ਨੇ ਪੀਨਾ ਤੂੰ ਬਹੁਤ ਕੁਝ ਇਸ ਸੰਸਾਰ ਦੇ ਅੰਦਰ, ਰੱਬ ਨੇ ਤੇਰੇ ਲਈ ਬੇਅੰਤ ਦਾਤਾਂ ਪੇ ਰੂਪ ਵਿੱਚ ਤੇਰੇ ਸਾਹਮਣੇ ਰੱਖੀਆਂ ਨੇ, ਪਰ ਪੀਵਨਾ ਉਹ ਸਫਲ ਹੈ ਜਿਹਦੇ ਨਾਲ ਮਨ ਤ੍ਰਿਪਤ ਹੋ ਜਾਏ, ਮਨ ਰੱਜ ਜਾਏ, ਤੇ ਮਨ ਰੱਜੇਗਾ ਧੰਨ ਗੁਰੂ ਅਰਜਨ ਦੇਵ ਸਾਹਿਬ ਕਹਿੰਦੇ ਨੇ ਪਰਮਾਤਮਾ ਦੇ ਨਾਮ ਰੂਪੀ ਰਸ ਨੂੰ ਪੀਣ ਦੇ ਨਾਲ। ਤਾਂ ਹੀ ਸਾਹਿਬ ਨੇ ਆਖਿਆ, ਖਾਵਣਾ ਜਿੱਥ ਭੁੱਖ ਨਾ ਲੱਗੇ, ਸੰਤੋਖ ਸਦਾ ਤ੍ਰਿਪਤੀ ਬਣਾ, ਖਾਣਾ ਉਹ ਭਲਾ ਹੈ ਜਿਸ ਖਾਣ ਨੂੰ ਬਾਅਦ ਫਿਰ ਜੀਵਨ ਤ੍ਰਿਪਤ ਹੋ ਜਾਏ, ਅੰਦਰ ਭੁੱਖ ਨਾ ਲੱਗੇ। ਪਦਾਰਥਾਂ ਦੀ ਭੁੱਖ ਸੰਤੋਖ ਦੇ ਨਾਲ ਹੀ ਸੀਮਤ ਹੋ ਸਕਦੀ ਹੈ, ਤੇ ਸੰਤੋਖ ਨਾਮ ਬਾਣੀ ਤੋਂ ਬਿਨਾਂ ਜੀਵਨ ਦੇ ਅੰਦਰ ਨਹੀਂ ਆਉਂਦਾ। ਸਾਧ ਸੰਗਤ, ਅਸੀਂ ਭਾਵੇਂ ਲੱਖ ਸੰਸਾਰ ਦੇ ਯਤਨ ਕਰ ਲਈਏ, ਤਾਂ ਹੀ ਸਤਿਗੁਰ ਨੇ ਪਾਵਨ ਬਾਣੀ ਵਿੱਚ ਸ਼ਬਦ ਵਰਤਿਆ, ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ, ਨਾਮ ਬਿਨਾਂ ਜੇਤਾ ਵਿਵਹਾਰ, ਜਿਉ ਮ੍ਰਿਤਕ ਮਿਥਿਆ ਸ਼ਿੰਗਾਰ। ਨਾਮ ਤੇ ਲਿਆ ਕੇ ਹਰ ਗੱਲ ਨੂੰ ਸਤਿਗੁਰ ਨੇ ਮੁਕਾਇਆ ਤੇ ਨਾਮ ਤੋਂ ਆਰੰਭ ਕੀਤਾ। ਇਸੇ ਕਰਕੇ ਸਤਿਗੁਰ ਕਹਿੰਦੇ ਨੇ ਅੰਮ੍ਰਿਤ ਵੇਲੇ ਉੱਠ ਕੇ ਮਾਲਕ ਦੇ ਗੁਣਾਂ ਨੂੰ ਚੇਤੇ ਕਰ, ਇਹ ਤੇਰੇ ਜੀਵਨ ਦਾ ਕਰਮ ਹੈ। ਭਲਕੇ ਉੱਠ ਪਪੋਲੀਏ, ਵਿਣ ਬੂਝੇ ਮੁਗਧ ਅਜਾਨ, ਜੇ ਤੂੰ ਆਪਣੇ ਆਪ ਨੂੰ ਨਹੀਂ ਬੂਝਿਆ, ਜਿਹਨੂੰ ਧੰਨ ਗੁਰੂ ਅਮਰਦਾਸ ਸੱਚ ਕਹਿ ਰਹੇ ਨੇ, ਇਹ ਸਰੀਰ ਆ ਮੇਰਿਆ, ਇਸ ਜਗ ਮੈਂ ਆਏ ਕਹਿ ਕਿਆ ਤੁਦ ਕਰਮ ਕਮਾਇਆ, ਹੇ ਮੇਰੇ ਸਰੀਰ ਮੈਨੂੰ ਦੱਸ, ਇਸ ਜਗਤ ਦੇ ਵਿੱਚ ਆ ਕੇ ਤੂੰ ਕਿਹੜਾ ਵੱਖਰਾ ਕਰਮ ਦੁਨੀਆ ਨਾਲੋਂ ਕੀਤਾ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੇ ਕਿੰਨੇ, ਤ੍ਰਿਗ ਜੀਵਨ ਨਹੀਂ ਰਹਿਣਾ। ਪਾਤਸ਼ਾਹ ਕਹਿੰਦੇ ਨੇ ਜੇ ਤੇਰਾ ਜੀਵਨ ਇਹਨਾਂ ਚੀਜ਼ਾਂ 'ਤੇ ਖੜਾ ਹੋਇਆ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਪਾਤਸ਼ਾਹ ਕਹਿੰਦੇ ਨੇ ਜੇ ਤੈਨੂੰ ਸੱਚ ਵਿੱਚ ਨਾਮ ਵਿਸਰ ਗਿਆ, ਅਤੇ ਪਾਤਸ਼ਾਹ ਕਹਿੰਦੇ ਨੇ ਫਿਰ ਤੇਰੇ ਖਾਣ ਪੀਣ ਸੌਣ ਦਾ ਇਸ ਸੰਸਾਰ ਦੇ ਅੰਦਰ ਜਿੰਨੇ ਤੇਰੇ ਕਰਮ ਨੇ ਉਹ ਤੇਰੀ ਆਤਮਕ ਮੌਤ ਤੇਰੇ ਸਾਹਮਣੇ ਲੈ ਕੇ ਆਉਂਦੇ ਨੇ। ਇਹਨਾਂ ਨਾਲ ਤੂੰ ਸਿਰਫ ਆਤਮਕ ਮੌਤ ਮਰਨਾ ਹੈ। ਜੇ ਸੱਚ ਵਿੱਚ ਜੀਵਨ ਦੀ ਪਰਿਭਾਸ਼ਾ ਸਮਝਣੀ ਹੈ ਤੇ ਸਤਿਗੁਰੂ ਕਹਿੰਦੇ ਨੇ ਸੋ ਪ੍ਰਭ ਚਿਤ ਨਾ ਆਇਓ, ਛੁਟੈ ਗੀ ਬੇਬਾਨ, ਸਤਿਗੁਰ ਸਿੱਧੇ ਚਿਤ ਲਾਏ, ਸਦਾ ਸਦਾ ਰੰਗਮਾਨ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਇਹ ਸਰੀਰ ਆ ਮੇਰਿਆ, ਇਸ ਜਗ ਮੈਂ ਆਏ ਕਹਿ
क्या तुद कर्म कमाया प्राणी, तू आया लाहा लैन। हे प्राणी, तू इस जगत दे अंदर लाभ लैन दे लई आया। किड़ा लाहा लैन आया बंदा जगत विच? सतगुर कहिंदे ने आयो पढ़न सुनन को बाणी। इस संसार दे अंदर परमात्मा दे उपदेश नू सुनन ते पढ़न दे लई आया। पर पातशाह कहिंदे ने प्राणी तू आया लाहा लैन, लगा कित को फकड़े सब मुकदे चले रैन। पातशाह कहिंदे ने किहड़े कुफकड़े? कुफकड़े दे अर्थ ने फजूल दे काम। ए तू संसार दे किहड़े फजूल दे कम्मां दे विच पिया होया? हुण फजूल दे कम्मां दे अर्थ इह ना साध संगत लै लैना भी किते सतगुर जी बाहरी कर्म तो सानू वरजदे पए ने। नहीं, पातशाह कहिंदे ने जिहड़े तू फजूल दे कर्म, वेखो किरत करना हर बंदे दा कर्म है, हर बंदे नू किरत करनी चाहीदी है। किरत करे कीतियां तो बिना जीवन दा निर्वाह नहीं। पर जिहनू असीं घंटियां बद्दी टीवी दे अगे बैठ के ते संसार दे कर्मां नू तरजीह दिंदे आ, जिहनू असीं घंटियां बद्दी वेखो मातावां भैणां गुरू दी गोद विच बैठियां ने, असल विच पुराने समें नू जदों तुसीं अपने घरां वल नी ला के तकदे हो, मावां कोलों समां हुंदा सी, बच्चे मावां दी गोद विच बैठदे सन, मावां नाल गल्लां करदे सन। अज मां जमदे नवा जवाक दे मूंह दे विच निप्पल पा दिंदी है, दुध दी बोतल भरदी मूंह विच पा दिंदी है भी चल पुत्तर तू दुध पी, ते मां कहिंदी हुण मैं अपने सीरियल वेखांगी क्योंकि मेरे कोलों सीरियल वेखण तों समां वांझ नहीं, वेल नहीं। धन गुरु ग्रंथ साहब कहिंदे ने सच है, साध संगत हकीकत है, असीं कित्थे गुरु ने सानू खड़ा कीता ते असीं कित्थे अज खड़े हो गए। इहदा मतलब है भी असीं कदी अपने नाल निज विच बह के एकांत विच बह के कदी गल कीती नहीं, कदी अपने इस शरीर नू सवाल कीता ही नहीं भी तू कर्म किहड़े करन आया सै ते किहड़े कर रहा है। मनुख ने घरों बाहर निकलना होवे ना साध संगत, देखो कपड़े भी चंगे पाउंदा है, तन ते सुगंधियां भी लाउंदा है ताकि जदों मैं घरों बाहर निकला मेरे शरीर दे विचों भी लोगों नूं खुशबू आए, मेरे सोहने कपड़े वेख के लोग कहण बहुत सोहने कपड़े पाए ने, बड़े महंगे कपड़े पाए ने। जिस घर दे विच रहना बंदा कहिंदा है मेरा घर बड़ा खूबसूरत सोहना बनिया होवे, जिस गड्डी दे विच जाना है बंदा कहिंदा है मेरे कोल गड्डी बड़ी सोहनी होवे, पर सच है बार मुखी साधन मंगदा है बड़े सोहने। पर धन गुरु ग्रंथ साहब कहिंदे ने जिस शरीर दे अंदर परमात्मा दी जोत टिकी है, धन गुरु ग्रंथ साहब पातशाह कहिंदे ने उस शरीर नाल कदी इहने सवाल नहीं कीता भी मना बाहरों तू अपने आप नूं बहुत सवारिया, कदी यतन कर अमृत वेले उठ के सतगुर की बाणी पढ़ के कदी अपने अंदर नूं भी सवार लै। एक गल चेते रखिए साहब दी एक पावन बाणी दे अमृत बचन है साध संगत, गुरु नानक साहब पातशाह जी आसा राग दे विच बख्शिश करदे ने। साहब कहिंदे ने जिंदे कोलों नाम नहीं उस बंदे दा जीवन की है। देखो एक ते बचन आप पढ़ दिओ तनासरी राग विच, जियो तपत है बारों बार, तप तप खपै बहुत बेकार, जय तन बाणी विसर जाए ज्यों पक्का रोगी विल लाए। पातशाह कहिंदे ने जिहड़े जीवन दे विचों परमात्मा दी सिफत सलाह दी बाणी विसर गई उह हिरदा किसे पक्के रोग दे विच पए होए रोगी दी तरह विलकदा है। पर रोगी दा इलाज हो सकदा है, जिस हिरदे विचों बाणी विसर गई उहदा कोई इलाज नहीं। धन गुरु नानक पातशाह जी ने जगत की यात्रा आरंभ की, पहली उदासी का पहला पड़ा मेरे सतगुर ने धन गुरु नानक पातशाह जी ने दीपालपुर की धरती से सतगुर पातशाह जी ने पहला पड़ा किया। इतने सतगुर गुरु नानक पातशाह जी ने नगर तो बहर एक कुली वेखी है, बाबे नानक ने उस कुली के दरवाजे नूं हाथ मारिया खड़काया ते उस कुली दे अंदरों एक आवाज आई सी कि कौन मुसाफिर कौन इंसान है, इस घर दे अंदर एक कोड़ी बंदा रहिंदा है, ना मेरे कोल खाण लई कुछ ना पीण लई कुछ,
इस घर तो अगे नगर है उत्थे चले जाओ, उत्थे तुहाडियां जरूरतां पूरियां होणगियां, मेरे घर दे दरवाजे नूं दुबारा ना खड़काया जे। सतगुरु गुरु नानक साहिब पातशाह जी ने दुबारा फिर दरवाजे नूं हथ मारिया। इस इंसान ने घर दा दरवाजा खोलिया, तन गुरु नानक पातशाह जी दे दर्शन करके इहनूं थोड़ा जिहा तरवास मिलिया। तन गुरु नानक पातशाह जी दे चरणां दे विच सच है गुरमुखो, जिहड़ा करनी वाला गुरसिख है उहदे शरीर दे दर्शन कीते आ वी जीवन दी भुख मर जांदी है, ते जिहड़ा विकारां दे विच है उह सच विच तुसीं उहदे नेड़े बहि जाओ, सब कहिंदे ने कालख दे नाल भरिया तुहानूं वी दाग ला के जाएगा। बाबे नानक नूं इहने बचन किया, कहिण लगे सतगुर तुसीं कौण? धन गुरु नानक पातशाह कहन लगे असी उही हाँ जिन्हों तू उड़ीक रहा, जिंदियां तू अरदासां करके कह रहा भी कोई आए मेरे तन नूं लगे रोग नूं कोई निवृत करे। बाबे नानक ने इस बंदे ने आख्या, कहन लगा सतगुरु मेरे तन नूं रोग लगा है कोढ़ दा, लोग मेरे कोलों आण तों घबराउंदे ने, मेरे घरदिआं ने मेरे परिवार दिआं ने भी मैनूं बाहर आ कखां दी कुल्ली दे विच सुट दित्ता है, ਇੱਥੇ ਦੋ ਵਕਤ ਬਾਹਰ ਰੋਟੀ ਰੱਖ ਜਾਂਦੇ ਨੇ ਖਾ ਲੈਣਾ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ ਤੂੰ ਤਨ ਕਰਕੇ ਰੋਗੀ ਹੈ, ਸਰੀਰ ਦਾ ਰੋਗ ਲੱਗਾ, ਸਰੀਰ ਦਾ ਰੋਗ ਠੀਕ ਹੋ ਸਕਦਾ ਪਰ ਜਿਹੜੇ ਮਨ ਕਰਕੇ ਰੋਗੀ ਨੇ ਉਹਨਾਂ ਦਾ ਕੋਈ ਇਲਾਜ ਨਹੀਂ ਹੋ ਸਕਦਾ, ਉਹਨਾਂ ਦਾ ਇਲਾਜ ਪੂਰਾ ਗੁਰੂ ਕਰੇਗਾ। ਤਾਂ ਹੀ ਸਤਿਗੁਰ ਪਾਤਸ਼ਾਹ ਜੀ ਨੇ ਬਾਣੀ ਵਿੱਚ ਵੀ ਬਚਨ ਕੇ ਸਾਹਿਬ ਕਹਿਣ ਲੱਗੇ ਨਾਮ ਲਾਗੈ ਮੈਲ ਲਾਗੈ ਸੱਚ ਬਿਨਾਂ ਸੰਸਾਰ ਰੋਗੀ ਨਾਮ ਦਾਰੂ। ਪਾਤਸ਼ਾਹ ਕਹਿੰਦੇ ਨੇ ਸੰਸਾਰ ਰੋਗਾਂ ਦੇ ਨਾਲ ਗ੍ਰਸਤ ਹੈ, ਨਾਮ ਪਰਮਾਤਮਾ ਦਾ ਉਹ ਦਵਾ ਦਾਰੂ ਹੈ, ਜਿਸ ਦਾਰੂ ਦੇ ਲੱਗਣ ਦੇ ਨਾਲ ਅੰਦਰ ਦੇ ਰੋਗ ਕੱਟੇ ਜਾਂਦੇ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਇਹਦੀ ਬਾਂਹ ਫੜੀ, ਸਾਹਿਬ ਨੇ ਇਹਦਾ ਉਪਚਾਰ ਕੀਤਾ, ਇਹਦਾ ਰੋਗ ਠੀਕ ਹੋਇਆ। ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦਾ ਭਵਰਾ ਬਣ ਕੇ ਸਾਹਿਬ ਦਾ ਪਹਿਲਾ ਪ੍ਰਚਾਰਕ ਬਣਿਆ। ਤਨ ਦੇ ਰੋਗ ਸਾਧ ਸੰਗਤ ਜੀ ਦਵਾ ਦਾਰੂ ਦੇ ਨਾਲ ਠੀਕ ਹੋ ਸਕਦੇ ਨੇ, ਜਿਹੜੇ ਮਨ ਨੂੰ ਕੋੜ ਲੱਗਾ ਇਹ ਪੂਰੇ ਗੁਰੂ ਦੇ ਉਪਦੇਸ਼ ਤੋਂ ਬਿਨਾਂ ਨਹੀਂ ਠੀਕ ਹੋਏਗਾ। ਤਾਂ ਹੀ ਸਾਹਿਬ ਨੇ ਬਾਣੀ ਵਿੱਚ ਸ਼ਬਦ ਵਰਤੇ ਆ ਜਿਹਦੀ ਮੈਂ ਗੱਲ ਕਰਨ ਲੱਗਾ ਸਾਂ, ਦੁੱਧ ਬਿਨ ਧੇਨ ਪੰਖ ਬਿਨ ਪੰਖੀ ਜਲ ਬਿਨ ਉਤਪੁੱਜ ਕਾਮ ਨਾਹੀਂ, ਕਿਆ ਸੁਲਤਾਨ ਸਲਾਮ ਵੀ ਹੋਣਾ ਅੰਧੀ ਕੋਠੀ ਤੇਰਾ ਨਾਮ ਨਾਹੀਂ। ਸਭ ਕਹਿੰਦੇ ਨੇ ਦੁੱਧ ਨਾ ਦੇਵੇ ਤੇ ਗਾਂ ਕਿਸੇ ਕੰਮ ਦੀ ਨਹੀਂ, ਪੰਖੀ ਦੇ ਪੰਛੀ ਦੇ ਕੋਲੋਂ ਪੰਖ ਨਾ ਹੋਣ ਤੇ ਅਸਮਾਨ ਵਿੱਚ ਉਡਾਰੀ ਨਹੀਂ ਮਾਰ ਸਕਦਾ ਕਿਸੇ ਕੰਮ ਦਾ ਨਹੀਂ, ਜੇਕਰ ਫਸਲ ਨੂੰ ਪਾਣੀ ਨਾ ਮਿਲੇ ਉਤਪੁੱਜ ਸੁੱਕ ਜਾਂਦੀ ਹੈ ਖਤਮ ਹੋ ਜਾਂਦੀ ਹੈ, ਸੁਲਤਾਨ ਗਲੀ ਦੇ ਵਿੱਚੋਂ ਲੰਘਦਾ ਹੋਵੇ ਬਾਦਸ਼ਾਹ ਲੋਕ ਸਲਾਮ ਨਾ ਕਰਨ ਤੇ ਸੁਲਤਾਨ ਦੀ ਕੋਈ ਕੀਮਤ ਨਹੀਂ ਕੋਈ ਵੈਲਿਊ ਨਹੀਂ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਜੇ ਸਰੀਰ ਦੇ ਅੰਦਰ ਨਾਮ ਨਹੀਂ ਉਹ ਹਨੇਰੀ ਕੋਠੀ, ਉਹ ਸਰੀਰ ਦਾ ਵੀ ਕੋਈ ਲਾਭ ਨਹੀਂ। ਤਾਂ ਹੀ ਧੰਨ ਗੁਰੂ ਅਮਰਦਾਸ ਅੱਜ ਕਹਿੰਦੇ ਨੇ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕਹਿ ਕਿਆ ਤੁਧ ਕਰਮ ਕਮਾਇਆ। ਸਾਹਿਬ ਕਹਿੰਦੇ ਨੇ ਮੇਰੇ ਸਰੀਰ ਇਸ ਜਗਤ ਦੇ ਅੰਦਰ ਆ ਕੇ ਤੂੰ ਕੀ ਕਰਮ ਕੀਤਾ ਹੈ? ਵੇਖੋ ਜਿਹੜੇ ਕਰਮ ਅਸੀਂ ਕਰਨੇ ਆ ਤੇ ਸਾਰੇ ਕਰ ਰਹੇ ਨੇ, ਪਰ ਜਿਨ੍ਹਾਂ ਨੂੰ ਸੰਸਾਰ ਵਿੱਚ ਯਾਦ ਕੀਤਾ ਜਾਂਦਾ ਹੈ ਉਹਨਾਂ ਨੂੰ ਸਿਰਫ ਇਹ ਸੰਸਾਰਿਕ ਕਰਮਾਂ ਕਰਕੇ ਯਾਦ ਨਹੀਂ ਕੀਤਾ ਜਾਂਦਾ, ਉਹਨਾਂ ਸੱਚ ਵਿੱਚ ਇਸ ਦੁਨੀਆਂ 'ਤੇ ਧਰਮ ਨੂੰ ਕਮਾਇਆ ਜੀਵਨ ਦੇ ਅੰਦਰ, ਉਹਨਾਂ ਧਰਮੀ ਬੰਦਿਆਂ ਦੇ ਜੀਵਨ ਨੂੰ ਤੁਸੀਂ ਯਾਦ ਕਰਦੇ ਹੋ, ਭਗਤ ਕਬੀਰ, ਭਗਤ ਨਾਮਦੇਵ, ਭਗਤ ਫਰੀਦ ਜੀ, ਭਗਤ ਪੀਪਾ ਜੀ, ਭਗਤ ਤ੍ਰਿਲੋਚਨ ਜੀ, ਉਹਨਾਂ ਭਗਤਾਂ ਨੂੰ ਚੇਤੇ ਕਰਦੇ ਹੋ ਜਿਨ੍ਹਾਂ ਧਰਮ ਕਮਾਇਆ ਹੈ, ਜਿਨ੍ਹਾਂ ਨੇ ਆਪਣੇ ਤਨ ਨਾਲ ਗੱਲ ਕਰਕੇ ਤਨ ਨੂੰ ਸਾਧੇ। ਬਸ ਗੁਰਮੁਖੋ ਜਦੋਂ ਸਾਨੂੰ ਗੱਲ ਕਰਨ ਦੀ ਜਾਂਚ ਆ ਜਾਏਗੀ ਨਾ, ਉਸ ਦਿਨ ਸਾਨੂੰ ਆਪਣੇ ਅੰਦਰੋਂ ਕੀ ਕਮੀ ਹੈ ਕੀ ਊਣਤਾਈ ਹੈ ਵੀ ਨਜ਼ਰ ਆ ਜਾਏਗੀ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ ਕਿ ਕਰਮ ਕਮਾਇਆ ਤੁਧ ਸਰੀਰਾ, ਹੇ ਮੇਰੇ ਸਰੀਰ ਮੈਨੂੰ ਦੱਸ ਪਰਮਾਤਮਾ ਦੇ ਸਿਮਰਨ ਤੋਂ ਟੁੱਟ ਕੇ ਤੂੰ ਕਿਹੜੇ ਕਰਮ ਕੀਤੇ ਨੇ? ਤੂੰ ਇਸ ਜਗਤ ਦੇ ਅੰਦਰ ਪਰਮਾਤਮਾ ਨੇ ਤੈਨੂੰ ਪੈਦਾ ਕੀਤਾ ਕਿ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮੈਂ ਆਇਆ, ਜੇ ਤੂੰ ਜਗਤ ਵਿੱਚ ਆਇਆ ਤੇ ਦੱਸ ਤੂੰ ਕਿਹੜੇ ਕਰਮ ਕੀਤੇ ਨੇ?
ਉਹ ਕਰਮ ਭਾਵ ਤੂੰ ਕੀਤੇ ਹੀ ਨਹੀਂ ਜਿਨ੍ਹਾਂ ਕਰਕੇ ਪਰਮਾਤਮਾ ਨੇ ਤੈਨੂੰ ਜਗਤ ਵਿੱਚ ਭੇਜਿਆ ਹੈ। ਜਿਨ ਹਰ ਤੇਰਾ ਰਚਨ ਰਚਿਆ, ਜਿਸ ਕਰਤੇ ਨੇ ਤੇਰਾ ਰਚਨ ਰਚਿਆ, ਜਿਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ ਜਿਨ ਹਰ ਤੇਰਾ ਰਚਨ ਰਚਿਆ, ਜਿਸ ਨੇ ਤੈਨੂੰ ਰਚਿਆ। ਸਤਿਗੁਰ ਕਹਿੰਦੇ ਨੇ ਸੋਹਰ ਮਨ ਨਾ ਵਸਾਇਆ, ਉਸ ਕਰਤੇ ਨੂੰ ਤੂੰ ਆਪਣੇ ਮਨ ਵਿੱਚ ਵਸਾਇਆ ਹੀ ਨਹੀਂ। ਕਰਤੇ ਨੂੰ ਮਨ ਵਿੱਚ ਵਸਾਉਣ ਦਾ ਮਤਲਬ ਇਹ ਕਿ ਕਰਤੇ ਦੇ ਹੁਕਮ ਅਨੁਸਾਰ ਤੂੰ ਜੀਵਨ ਜਿਉਇਆ ਹੀ ਨਹੀਂ। ਦੇਖੋ ਸਾਧ ਸੰਗਤ ਸਰੀਰ ਮਿਲਿਆ ਹੈ, ਪਰ ਇਹ ਸਫਲਾ ਤਾਂ ਹੈ ਜੇ ਇਹਨੂੰ ਕਰਮ ਕਰਨ ਦੀ ਜਾਂਚ ਆ ਜਾਏ। ਭਾਈ ਸਾਹਿਬ ਭਾਈ ਨੰਦ ਲਾਲ ਜੀ ਦੇ ਦੋ ਬੜੇ ਪਿਆਰੇ ਬਚਨ ਨੇ, ਉਹਨਾਂ ਦੇ ਸ਼ਬਦ ਨੇ, ਰੁਬਾਈਆਂ ਨੇ, ਕਹਿੰਦੇ ਨੇ ਆ ਜਿਹੇ ਦਸਤੇ ਕੇ ਵਸਫੇ ਉਹ ਨਵਿਸ਼। ਉਹ ਹੱਥ ਸਫਲੇ ਨੇ ਜਿਹੜੇ ਹੱਥ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਜੁੜ ਜਾਣ। ਜਿਨ੍ਹਾਂ ਹੱਥਾਂ ਦੇ ਨਾਲ ਕਰਤੇ ਦੀ ਸਿਫਤ ਲਿਖੀ ਜਾ ਰਹੀ ਹੈ ਉਹ ਹੱਥ ਸਫਲੇ ਨੇ। ਕਹਿੰਦਾ ਆ ਜਿਹੇ ਦਸਤੇ ਕੇ ਵਸਫੇ ਉਹ ਨਵਿਸ਼, ਆ ਜਿਹੇ ਪਾਏ ਕੇ ਦਰ ਕੋਈਸ ਕੁਜਸਤ। ਉਹ ਪੈਰ ਸਫਲੇ ਨੇ ਜਿਹੜੇ ਚੱਲ ਕੇ ਮਾਲਕ ਦੇ ਦਰਸ਼ਨਾਂ ਦੇ ਲਈ ਮਾਲਕ ਦੇ ਦਰ 'ਤੇ ਚਲੇ ਜਾਣ। ਸਾਧ ਸੰਗਤ ਤੁਸੀਂ ਕਿੰਨੇ ਹੋ ਜਿਹੜੇ ਗੁਰੂ ਕੀ ਗੋਦ ਵਿੱਚ ਜੁੜ ਬੈਠੇ ਹੋ, ਅਤੇ ਮੈਂ ਕਈ ਵਾਰੀ ਬੇਨਤੀ ਕਰਨਾ ਤੁਸੀਂ ਇੱਥੇ ਇਸ ਇਲਾਕੇ ਦੇ ਅੰਦਰ ਕਿੰਨੇ ਘਰ ਨੇ ਗੁਰਸਿੱਖਾਂ ਦੇ। ਅਸੀਂ ਘਰਾਂ ਦੇ ਵਿੱਚ ਬੈਠੇ ਟੀਵੀ ਦੇ ਅੱਗੇ ਬੈਠ ਕੇ ਗੰਦੇ ਗਾਣੇ ਅਤੇ ਬਾਹਰ ਮੁਖੀ ਸੀਰੀਅਲ ਅਤੇ ਫਿਲਮਾਂ ਵੇਖਣ ਨੂੰ ਤਰਜੀਹ ਦੇ ਦਿੱਤੀ ਜ਼ਿੰਦਗੀ ਨੂੰ। ਸੱਚ ਖੋਜਣਾ ਸੀ ਕਦੀ ਇਸ ਤਨ ਨਾਲ ਖੋਜਿਆ ਹੀ ਨਹੀਂ। ਭਗਤ ਪੀਪਾ ਜੀ ਤਾਂ ਹੀ ਕਹਿੰਦੇ ਨੇ ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਕਾਇਆ ਧੂਪ ਦੀਪ ਨਹੀਂ ਬੇਦਾ, ਕਾਇਓ ਪੂਜੋ ਪਾਤੀ, ਕਾਇਆ ਬਹੁਖੰਡ ਖੋਜ ਤੇ ਨਾਮ ਨਵਨਿਤ ਪਾਈ। ਫਿਰ ਸਾਡੇ ਵਰਗੇ ਹੁੰਦੇ ਨੇ ਬਾਹਰ ਮੁਖੀ ਭਟਕਦੇ ਨੇ ਸੰਸਾਰ ਵਿੱਚ, ਕਦੀ ਕਿਸੇ ਥਾਂ 'ਤੇ ਕਦੀ ਕਿਸੇ ਥਾਂ 'ਤੇ। ਪਰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ ਬਾਹਰ ਨਾ ਭਟਕ, ਆਪਣੇ ਅੰਦਰ ਨੂੰ ਆਵਾਜ਼ ਮਾਰ ਕੇ ਪੁੱਛ ਕਿ ਤੂੰ ਉਹ ਕਰਮ ਕੀਤੇ ਨੇ ਜਿਹੜੇ ਸੰਸਾਰ ਵਿੱਚ ਦਾਤਾ ਨੇ ਤੈਨੂੰ ਕਰਨ ਲਈ ਭੇਜਿਆ ਹੈ, ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਇਹ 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 ਰਚਨ ਤੂੰ ਆਪਣੀ ਆਪਣੀ ਮਰਜ਼ੀ ਨਾਲ ਨਹੀਂ ਘੜਿਆ ਸਰੀਰ, ਇਹ ਤੂੰ ਕਰਤੇ ਦੀ ਸਿਫਤ ਕਰਪੇ ਕਰਤੇ ਦੀ ਵਡਿਆਈ ਸਦਕਾ ਤੈਨੂੰ ਮਿਲਿਆ ਹੈ, ਅਤੇ ਜਿਸ ਦੀ ਕਿਰਪਾ ਨਾਲ ਤੈਨੂੰ ਮਿਲਿਆ। ਧੰਨ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ, ਹੇ ਮੇਰੇ ਸਰੀਰ ਤੂੰ ਉਹਨੂੰ ਮਨ ਵਿੱਚ ਵਸਾਇਆ ਹੀ ਨਹੀਂ, ਉਹ ਪਰਮਾਤਮਾ ਤੇਰੇ ਅੰਦਰ ਹੈ ਹੀ ਨਹੀਂ, ਉਹ ਸੱਚ ਤੇਰੇ ਅੰਦਰ ਹੈ ਹੀ ਨਹੀਂ, ਤੂੰ ਝੂਠ ਨਾਲ ਜੁੜਿਆ, ਤੂੰ ਸਿਮਰਨ ਦਾ ਤਿਆਗ ਕਰ ਦਿੱਤਾ, ਤੂੰ ਕੂੜ ਨਾਲ ਜੁੜ ਗਿਆ। ਮੇਰੇ ਪਾਤਸ਼ਾਹ ਜੀ ਕਹਿੰਦੇ ਨੇ ਗੁਰ ਪ੍ਰਸ਼ਾਦੀ ਹਰ ਮਨ ਵਸਿਆ, ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਦੇ ਮਨ ਵਿੱਚ ਉਹ ਕਰਤਾ ਮਾਲਕ ਅਕਾਲ ਪੁਰਖ ਵਸ ਜਾਂਦਾ ਹੈ, ਪੂਰਬ ਲਿਖਿਆ ਪਾਇਆ, ਉਹਨਾਂ ਨੂੰ ਪੂਰਬਲੇ ਕਰਮਾਂ ਕਰਕੇ ਪਰਮਾਤਮਾ ਮਿਲ ਜਾਂਦਾ ਹੈ। ਹੁਣ ਪੂਰਬਲੇ ਕਰਮਾਂ ਦੀ ਜਿਹੜੀ ਵਿਆਖਿਆ ਬਾਣੀ ਵਿੱਚ ਕੀਤੀ ਹੈ, ਉਹ ਬਾਣੀ ਦੇ ਵਿੱਚ ਅਸੀਂ ਜਿਹੜੀ ਵਿਆਖਿਆ ਕਰਦੇ ਹਾਂ ਉਹ ਹੈ ਪਿਛਲੇ ਜਨਮ ਦੇ ਕੀਤੇ ਹੋਏ ਕਰਮ। ਅਤੇ ਜੇ ਸਾਧ ਸੰਗਤ ਜੀ ਅਸੀਂ ਇਹਨਾਂ ਚੀਜ਼ਾਂ ਨੂੰ ਸਿਰਫ ਪਿਛਲੇ ਕੀਤੇ ਕਰਮਾਂ ਨਾਲ ਜੋੜ ਦਿਆਂਗੇ, ਇੱਕ ਗੱਲ ਚੇਤੇ ਰੱਖੀਏ, ਫਿਰ ਇਸ ਜੀਵਨ ਦੇ ਅੰਦਰ ਕੋਈ ਬੰਦਾ ਗਲਤ ਨਹੀਂ। ਜੋ ਜੋ ਕਰਮ ਕਰ ਰਿਹਾ ਇਨਸਾਨ ਆਖੇਗਾ ਮੇਰੇ ਪੂਰਬਲੇ ਕਰਮਾਂ ਵਿੱਚ ਲਿਖਿਆ ਹੀ ਕੋਈ ਨਹੀਂ ਕਰਦੇ ਨੇ। ਪੂਰਬਲੇ ਕਰਮਾਂ ਦਾ ਮਤਲਬ ਇਹ ਪਹਿਲੇ ਕੀਤੇ ਹੋਏ ਕਰਮ। ਜਿਸ ਦਿਨ ਬੰਦਾ ਜੀਵਨ ਦੀ ਯਾਤਰਾ ਆਰੰਭ ਕਰਦਾ ਇਸ ਜਿਗ ਜਗਤ ਵਿੱਚ, ਉਸ ਦਿਨ ਇਹਦਾ ਜੀਵਨ ਆਰੰਭ ਹੁੰਦਾ ਹੈ। ਇਹ ਮੰਨ ਲਓ 30 ਸਾਲ ਦੀ ਜ਼ਿੰਦਗੀ ਜੀ ਲਈ, 30 ਸਾਲ ਤੋਂ ਪਹਿਲਾਂ ਦਾ ਜੀਵਨ ਇਹਦਾ ਪੂਰਬਲਾ ਜਨਮ ਹੈ, ਇਹਦਾ ਪੂਰਬਲਾ ਜਨਮ ਹੈ ਜੀ 30 ਸਾਲ ਤੋਂ ਪਹਿਲਾਂ। ਮੰਨ ਲਓ ਆਪ ਸੰਗਤ ਵਿੱਚ ਬਜ਼ੁਰਗ ਬੈਠੇ ਹੋ, ਕਿਸੇ ਨੇ 60 ਸਾਲ ਦੀ ਜ਼ਿੰਦਗੀ ਹੰਢਾ ਲਈਏ, ਅਤੇ 60 ਸਾਲ ਦੀ ਜ਼ਿੰਦਗੀ ਤੋਂ ਪਹਿਲਾਂ ਜੀਵਨ ਉਹਨਾਂ ਦਾ ਪੂਰਬਲਾ ਜਨਮ ਹੈ। ਹੁਣ ਜਿਹੜੇ ਪੂਰਬਲੇ ਜਨਮ ਵਿੱਚ ਕੀਤੇ ਹੋਏ ਕਰਮ ਨੇ, ਜੇਕਰ ਸੱਚ ਨਾਲ ਜੁੜਿਆ ਹੋਇਆ ਮਨ ਹੈ, ਤੇ ਖਿਆਲ ਕਰਿਓ ਫਿਰ ਇਹ ਮਨ ਜ਼ਰੂਰ ਤਬਦੀਲ ਹੋਏਗਾ। ਅਤੇ ਜੇ ਕਦੀ ਸੱਚ ਨਾਮ ਨਾਲ ਜੁੜਿਆ ਹੀ ਕੋਈ ਨਹੀਂ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਇਹਦੇ ਅੰਦਰ ਦੀ ਸੰਭਾਵਨਾ ਵੀ ਖਤਮ ਹੋ ਗਈ। ਫਿਰ ਤੇ ਪਾਤਸ਼ਾਹ ਕਹਿੰਦੇ ਨੇ ਨੈਨੋ ਨੀਰ ਬਹਿ ਤਨ ਖੀਨਾ ਭਏ ਕੇਸ ਦੁੱਧਵਾਨੀ,
रुदा कंठ शब्द नहीं उचरै अब क्या करै परानी। पातशाह कहिंदे ने तू अपने अंदर विचार कर, अपने इस शरीर दे नाल गल कर, इहनू पुछ गुर प्रसादी हर मन वसिया। गुरु की कृपा नाल जिन्हां दे मन विच करता वस गया, पूर्व लिखिया पाया, उन्हां नूं उन्हां दे पूर्वले कर्मा करके करता मिल गया। कहे नानक ए शरीर परवान हुआ। साहिब धन गुरु अमरदास जी कहिंदे ने नानक जी कह इहो जिहा जिहड़ा शरीर है गुरु दे चरणा विच परवान हो जांदा है, जिन्हों करते दी सोझी आ गई, जिन्हों समझ आ गई भी ये शरीर मैनू मालक की कृपा नाल मिलिया है, उन्दे नाम सिमरन तो बिना यह व्यर्थ है। जिन्हों सोझी आ गई सतगुर कहिंदे ने वह प्रवान हो गया, जिन सतगुर स्यों चित लाया, जिन्हें सच्चे सतगुर के चरणों के नाल चित जोड़ लिया, जिन्हें सच्चे सतगुर के उपदेश नाल चित जोड़ लिया। धन गुरु अमरदास पातशाह कहिंदे ने उनका यह शरीर प्रवान हो गया, भाव जिन्हों सोझी आ गई इस जगत के अंदर, इस संसार के अंदर फफा फिरत फिरत तू आया, दुलभ जे कल युग मह पाया, फिरया अवसर चढ़े ना हाथा, ये मेरे मना मुड़ के ये अवसर तेनू नहीं मिलना। नाम जपै तो कटिए फसा, नाम जपेगा ते तेरिया फाइया कटिया जानगियां। जिन्हों समझ आ गई कबीर मानुख जन्म दुलंब है, होए ना बारे बार, ज्यों बन फल पाके भुए किरे बहुर ना लागे डार, सतगुर की कृपा नाल वह फिर सदा लिए अपने सतगुर के चरणों का पौरा बन जाता है, उनका यह शरीर गुरु के चरणों में प्रवान हो जाता है। अरदास करिए धन गुरु ग्रंथ साहिब पातशाह जी कृपा करन, गुरु अमरदास साहब जी कृपा करन, इन्हों पावन बचना समझन की दात अपने चरणों में बख्श देन। सात संगत हुई गलतियां बख्श लैनिया जी, सात संगत कृपा करिया करो, वध तो वध बाणी का लाहा लैण लई गुरु के चरणों में जुड़िया करो। जिहड़े नहीं जुड़ सकते कृपा करके उदास दे इस यूट्यूब चैनल नू गुरबाणी रतन इस यूट्यूब चैनल नू सबसक्राइब करके रोजाना आप बाणी का लाहा लै सकते हो। वाहिगुरु जी का खालसा।